ਵਾਲੇਕਮ ਜੀ ਸਾਰੇ ਸ਼ਕੀਨ ਭਰਾਵਾਂ ਨੂੰ। ਹਾਂਜੀ ਮਹਾਰਾਜ ਦੀਨ ਜੀ, ਤੁਸੀਂ ਮੈਨੂੰ ਚੈਲੰਜ ਕਰਨ ਦੇ ਹੋ। ਮੈਂ ਤੁਹਾਨੂੰ ਚੈਲੰਜ ਕੀਤਾ ਉਸ ਘੋੜੇ ਤੇ ਜਿੰਦੇ ਦੇ ਤਵਾਰ ਵਾਲੇ ਦਿਨ ਮੈਂ ਤੁਹਾਡੀ ਧੁਆਈ ਕੀਤੀ ਏ। ਉਹ ਘੋੜਾ ਮੇਰੇ ਨਾਲ ਪਹਿਲਾਂ ਦੋਵੇਂ ਦੌੜਾਂ ਲਾਓ, ਬੱਲੀ ਘੋੜੇ ਦੀ ਵੀ ਲਾਣੀ ਏ ਤੇ ਲਾ ਲਓ ਮੇਰੇ ਨਾਲ। ਉਹ ਘੋੜੇ ਦੀ ਪਹਿਲਾਂ ਲਾਣੀ ਜੇ, ਦਿਨ ਦੀ ਬਾਅਦ ਚੋਂ ਲਾਣੀ ਜੇ, ਦੋਵੇਂ ਦੌੜਾਂ ਮੇਰੇ ਨਾਲ ਲਾਣੀਆਂ ਜੇ ਤੇ ਮੱਖਣ ਗੁੱਜਰ ਦੇ ਡੇਰੇ ਜਿੱਥੇ ਤੁਸੀਂ ਮੈਨੂੰ ਕਹਿੰਦੇ ਹੋ। ਮੇਰਾ ਨੰਬਰ ਆਏਗਾ ਵੀਡੀਓ ਦੇ ਨਾਲ, ਤੁਸੀਂ ਮੈਨੂੰ ਭਾਈ ਬੁਲਾ ਲੈਣਾ, ਮੈਂ ਆਈ ਜਾਵਾਂਗਾ। ਤੇ ਸਾਮਾ ਨਾਲ ਮੈਂ ਦੌੜ ਨਹੀਂ ਸਾਂ ਲਾਉਂਦਾ, ਸਾਮਾ ਹੀ ਤੁਸੀਂ ਘੋੜੀ ਫੜਾਈਏ ਸਾਡੇ ਭਰਾ ਹੋ, ਤੁਹਾਡਾ ਦਿਲ ਕਰਦਾ। ਮੈਂ ਕੀਤਾ ਮਹਿਰ ਗੁੱਜਰ ਵਾਲੇ ਘੋੜੇ ਨੂੰ ਚੈਲੰਜ ਲਾਣੀ ਦੌੜ ਉਹਦੇ ਨਾਲ। ਤੇ ਮਹਾਰਾਜ ਦੀਨ ਜੀ, ਤੁਸੀਂ ਉਸਤਾਦਾਂ ਦੀ ਜੁੱਤੀ ਵਰਗੇ ਨਹੀਂ ਗੇ ਤੇ ਉਸਤਾਦ ਕਿਸੇ ਨੂੰ ਨਾਲ ਲੈ ਕੇ ਆਣਾ ਜਿਹਨੂੰ ਦੌੜਬਾਜ਼ੀ ਦਾ ਪਤਾ ਹੋਵੇ, ਕਿਉਂਕਿ ਤੈਨੂੰ ਦੌੜਬਾਜ਼ੀ ਦਾ ਪਤਾ ਨਹੀਂ ਗਾ ਮੇਰਾ ਵੀਰ। ਤੂੰ ਹਦਰੋਂ ਜਾ ਕੇ ਨਾ ਹਾਲੀ 20,000 ਤਨਖਾਹ ਤੇ ਲੱਗਾ ਤੇ ਤੂੰ ਚੈਲੰਜ ਕਰਨ ਲੱਗ ਪਿਆ। ਉਹਨੂੰ ਨਾਲ ਲੈ ਕੇ ਜਿਹਨੂੰ ਦੌੜਬਾਜ਼ੀ ਦਾ ਪਤਾ ਹੋਵੇ, ਹੈਂਡੀਕੈਪ ਬਣਾ ਕੇ ਬੱਲੀ ਲਾਲਾਂ ਲਈ ਵੀ ਟੋਰ ਲਈ ਤੇ ਮਹਿਰ ਵਾਲਾ ਘੋੜਾ ਵੀ ਟੋਰ ਲਈ, ਦੋਵਾਂ ਨਾਲ 5-5 ਲੱਖ ਬਾਜੀ ਦੌੜ ਲਾ ਲਈ। ਜਿੱਥੇ ਤੇਰਾ ਦਿਲ ਕਰੇਗਾ ਮੈਨੂੰ ਦੱਸ ਦੇ, ਮੇਰਾ ਨੰਬਰ ਉੱਤੇ ਹੋਏਗਾ, ਗਰੁੱਪ ਚ ਮੈਸੇਜ ਕਰ ਦੇਈ। ਜਦੋਂ ਕਹੇਗਾ ਮੈਂ ਆਈ ਜਾਵਾਂਗਾ, ਜਿੱਥੇ ਕਹੇਗਾ ਮੈਂ ਆਈ ਜਾਵਾਂਗਾ। ਤੇ ਸਤਾਲ ਕਿਸੇ ਨੂੰ ਨਾਲ ਲੈ ਕੇ ਆਈ, ਕੱਲਾ ਨਾ ਆਈ, ਤੈਨੂੰ ਦੌੜ ਬਾਜੀ ਦਾ ਨਹੀਂ ਪਤਾ ਹੀ ਗਾ। ਲਿਖਰਕਣਾ ਪੁਰਸ਼ ਮਾਰਨਾ ਸਿੱਖ ਮੇਰਾ ਵੀਰ, ਤੇ ਫਿਰ ਮੈਨੂੰ ਚੈਲੰਜ ਕਰੀ।